आ गई भी पर हाँ बेबी आ गई। दो दिन का इकट्ठा हो रहा सी गोहा रोज मसा वथ के आई है। और कल मैनू भी कॉल जी होगी वर्त सी मैं चल कल इकट्ठा वर्त। अच्छा ठीक ने बेबे बहा हूँ ठीक है। हूँ तो टीका लवा लिया थोड़ी जी दुख दिया जी। की कहना डॉक्टर? बस टीका ला गया कहता हूँ गोल ना देगा। अच्छा लच्छी लेके आऊगा कितने दवाई भी तू बालियाँ खानी है गोलियां गोलियां जी। एक डॉक्टर की रखा कर जी लगती है बेबे। नहीं फर्क पुरशोत्तम जिंदल डॉक्टर तो लिया दवाई हाथ में लेके आवेंगे जर पापा मंडी चा गया ना उदो लेके आवेंगे अजे दुखी जाते हैं वहां। आहो चल हथने चग जी नाले सीड होंगी वीरपा चाह घर दे 12-13 बजे ना तेरे पापे का फोन आया सीगा। लग गया तोड़ लगन? हाँ तोड़ लग गया लगन ऐतकी बड़ा छेती तोड़ लगते हैं है ना। नवी सरकार का बहुत फर्क है। हाँ ता ही हूँ सब दिया चीरिया वधिया तोड़ लगी जाते हैं और नहीं किन्ने किन्ने दिन मंडिया च रूली जाते। हाँ 12-13 जना ही चाह बना दे कर छे देखे। हाँ बेबे चाह तो मैं धरती हाँ तुम तो नहीं कुछ खाना दलिया दुलिया खिचड़ी बना दें? कुछ नहीं खाना पुत मैं तो चाह बना दे मैंने कसे की लोड़ नहीं है। चंगा फिर आराम कर ला पै आ मैं चाह करके तोड़ दा। फिर उतर गई थोड़ी थकावट? हाँ यार होर मंडिया च कड़ी नींद आँदी है बुजुर्ग बंद औखा हो जाता जल्दी ने पापा बग जाता रात को तुम बग जाने फिर पापे औखा ना रात को ब्लड बलुड वादा वह पापे ने तो गाँव तंग करना दो दिन की खाई है 6 महीने फसल आँदी है यही तो पल होंगे जटा ने 2 रुपये ऊँ तो गाँव डिका कोई पशु वाले ने अपनी जीरी छेड़ते हैं पशु लग गया जी तो जाते रहना पैदा है ऊँ कोई गल नहीं मुंडी चाह बन गई। चाह तो बनी पई है बस पानी है किन्नी च ते बेबे नु भोरा फर्क नहीं है मैं लगता पुरशोत्तम जिंदल दे ले जानी पऊगी। टीका तो हूँ लगाया 10 मिनट हो रहे हले घंटा देख लो विराम होगा ना फिर ला जाए जिंदल दे पहली घंटे डॉक्टर नहीं फिट थोड़ी कुछ से फिर जब आराम ही नहीं होता डॉक्टर फिट नु की करिए गोलियां लेंदियां टाइम ते ओ पया थब्बा गोलियां दा लई तां जांदी है बेबे गोलियां बेबे दवाई वो पहले पहला तो उत्थों खांदी है पुरशोत्तम जिंदल दे उत्थे फर्क पऊगा इहनू उत्थे लै जाओ। तू चाह पा दे करा मैं मंडी जाके देख ला कितना टाइम लगता मैं चंगा पाउन तो देख दे शाम को बेबे कि मैं सौ गई नहीं जागदी है भाई क्या ठीक नहीं बेबे ना ठीक नहीं भाई अजे तां टीका लवाए 10 मिनट होए हले घंटा देख लो फिर कोई गल नहीं मैं मंडी जाके आना करा झोने को तोड़ लगा झोने शाम को देख ला मानसा जाना हो जे दवा ले बेबे नु अज दवाई कोई नहीं जे तो ना टाइम नाल तुरका दवा लूंगा फर्क है नहीं बेबे ना पुत बाहां तो मैं जिक्री दुख की जाते हैं माड़ी जी ढिली हुई है तेरे पापे ने तेरी भूआ दसता अच तेरी भूआ आवगी पता लैन। अच्छा सब्जी सुब्जी है कसे दी? सब्जी तो मैं बना लूंगी चार तो दिन हुए ने भूआ को संधारा दे के आए नू फिर दिवाली नू आऊ जे दो दिन नू फिर आऊगी। चल कोई नहीं पुता बनाई फिर भी धियां इस घर दियां अपने पेके कड़ा आउंदे नहीं गे उन्होंने भी आना ही है। मैं आई नहीं कहंदी बेबे आना तो है ही है मैं ओदे कोले बैठूंगी कि काम करूंगी जीरी अपनी मंडी च पई है फिर कणक बीजनी है दिवाली नू आ जांदी। ले देख ये गल्लां तां पुत तू आपदे पापे नू कही पता लैण तां सत्त बगाना भी आ जांदा वो तो धी है इस घर दी हुण तां आउणा ही है हुण तां पुत घंटा घड़ी आउंदी है आ लच्छी अरे उसे ने पा इहनगे सानू तां उहदा बुलाई आउंदा गा दो दो महीने लाउंदी हुंदी उहदा इत्थे जो तेरा पापा बाहर सी। हाँ बेबे मैं तेरी गल मनदी आ पापा फौसी कबीलदारी भूआ कोली सी भूआ ने खादा भी है बथेरा इत्थों। हाय हाय कुड़े हुण तां तुसीं ढिड दे टुकड़े भी गिणदे हो तेरा पापा तां बाहर सी चार तां मेरे कोले कुड़ियां सी दो मुंडे सी भूआ हारियां ने बेड़ा बन्ने लाया जे भैड़ियां सी हुशियार सी फिर उन्हां ने बेड़ा बन्ने लाया जे लूणियां हुंदियां फिर कित्थों ला दिंदियां। आए नहीं कहंदी बेबे मैं तां ही कहंदी सी चल दिवाली नूं आ जांदी वी रोटी खाण तां आऊगी खवावांगे आपां ना वी गोडे दुखदे आ बसों डिग गई कौण सामूगा। नहीं जमाई डिगदी बस पुत कोई नहीं टुकड़े नहीं गिणदे हुंदे गए फिर भी धियां इस घर टुकड़े तां कौण गिणदा है टुकड़ा तो जिथे आप पका के खाने उथे भूआ नू दे दांगे पका के टुकड़ियां दी की गल है जिन्ना चिर पुत असी है उन्ना चिर तां तेरी भूआ आऊ साडे तां साह साह लैंदी है जो साडी पुगणो हट गई उदो तुसी भूआ वर्गे नू हटा दियो। आए नहीं कहंदे बेबे सानू केड़ा होते प्यारी है नहीं तां चाह करन औखियां हो जांदियां देख की जज करदे ने। तो भाई सोहना दिन चढ़िया सीगा होर ठीक है? हाँ ठीक है बीबी हुण तां होर ठीक है परिवार? हाँ ठीक है इधर बैठो
मैनू तो मेरे बाई ने दसिया उत्ते बह जा ठीक हो गए तू भी। अच्छा मेरे बाई कहना है करके तेरी भाभी ढिली है। अच्छा मैं की हो गया कहना पता ही नहीं लगता है जमी ऐन हुई पई है। मैं है ढिली हो रही है मैं आखा चल मैं पता लो मैं मैंने तुसी भी नहीं दसी भी इन ढिली हो गई थोड़ी दुख दी चल खड़ी हो जाती है। अच्छा मैं फिर टेंशन जी लो मैं नहीं दस मैं चाह बना पी करो गए मेरा भाई मंडी च है। हाँ हुण मंडी च है दिन तेरा भाई हों तेरा तू लच्छी बग जाता है। बग जाता है हाँ रात नहीं बग जाता। चल ठीक है तुर जूगी अज। हाँ तुर जाई तो छुट्टी तेन मिलूगी 3 बजे फिर मैं मेनू तू 4 बजे छड़ के आवेगा मैं रहने दे मैं हूं मैं आप ही बग जूंगी। हाँ चल ठीक है फिर है ना। हाँ मैं तो बस छड़िया ही और फिर की कर दी बस तो वादू वादू थोड़ा कर गुआढ़ियां बन जाती है हुण आजू बापियां वाली भूआ हुण आजू बापियां वाली भूआ भी दस आउणा ही इस घर दित्ती है जे असीं आदर करदे आं फिर ही आउंदी है। आउंदी है दूजिआं दे किन्ना कवाक जांदी आं मैं पता नहीं किधर इन्ना टाइम लगता अजे तक नहीं आई लो आ गए मेरे भाई तो। सत श्री अकाल भाई और जवान चले ठीक से बने। हां सारे ठीक थे भाई और ठीक ठाक सारे। हां सारे ठीक है जीरी तुल गई। हां जीरी तुल गई भाई ऐतकी तो सरकार का बहुत फर्क है जीरी आउंदी है तुली जांदी है ते भीड़ है नहीं इन्नी फिर भी नाल दी नाल जीरी निकली जांदी है आही जांदी है चली जांदी है फर्क है फिर सरकार बहुत फर्क है सरकार फर्क है भाई फर्क है। हां सरकार दा फर्क है। पानी ले आओ पसन बस भाई आ काऊ काऊ जे की हो जांदा भाई ए भाई अग मछाओ बुझाउण वाली मशीन सी ए कई लोग की कर दें ना ਜਿਹੜੀ ਗੱਡਾਂ ਤਾਂ ਬਣਾ ਲੈਂਦੇ ਨੇ ਆ ਜਿਹੜੇ ਛੋਟੀ ਛੋਟੀ ਰਹਿ ਜਾਂਦੀ ਉਹਨੂੰ ਅੱਗ ਲਾ ਦਿੰਦੇ ਨੇ। ਲੈ ਦੱਸ ਉਹਦਾ ਕੀ ਅੱਗ ਲਾਉਣਾ ਉਹ ਅੱਗ ਤਾਂ ਫਿਰ ਉਹ ਗੱਠਾਂ ਨੂੰ ਵੀ ਪੈ ਸਕਦੀ ਹੈ ਪੈ ਸਕਦੀ ਹੈ ਉਹਨਾਂ ਬਹੁਤ ਵਧੀਆ ਗੱਠਾਂ ਜੀਆਂ ਬਣ ਜਾਂਦੀਆਂ ਅੱਜ ਕੱਲ ਅੱਗ ਦਾ ਬਹੁਤ ਕੰਟਰੋਲ ਹੈ ਹਾਂ ਭਾਈ ਆ ਲੱਛੀ ਨੇ ਨਾ ਆਪਣਾ ਡਾਕਟਰ ਸੱਦ ਕੇ ਕਹਿੰਦੀ ਦਵਾਈ ਮੇਰੇ ਆਉਣ ਤੋਂ ਪਹਿਲਾਂ ਦਿੱਤੀ ਹੈ ਟੀਕਾ ਲਾਇਆ ਪੂਰਾ ਫਰਕ ਨਹੀਂ ਹੈਗਾ ਮੈਂ ਤੈਨੂੰ ਐਂ ਕਹਿੰਦੀ ਇਹਨੂੰ ਤਾਂ ਤੂੰ ਪਰਸ਼ੋਤਮ ਜਿੰਦਲ ਦੇ ਲੈ ਜਾ ਉੱਥੇ ਲੈ ਆਉਣਾ ਭਾਈ ਇਹਨੂੰ ਮੈਂ ਹਾਂ ਚਾਚੀ ਦੀ ਦਵਾਈ ਦਵਾ ਦੇ रोज डाक्टर ने कहा बहुत माड़िया ने इन गोलियां हूं तू दस के गया इस दो टेस्ट दे कहती थी की टेस्ट दस के गए एक झूरिए गठिया ਲੈ ਚੂਰੀਏ ਦਾ ਤੇ ਗੱਠੀਏ ਦਾ ਟੈਸਟ ਕਰਾ ਦੀ ਬਾਈ ਉਹ ਕਰਾ ਲਾਂਗੇ ਹਾਂ ਜਿੰਦਲ ਦੇ ਜਾਉਂ ਉਥੋਂ ਟੈਸਟ ਕਰਾ ਲਾਂਗੇ ਨਾ ਹਾਂ ਤੇ ਪਹਿਲਾਂ ਵੀ ਦਵਾਈ ਉਸੇ ਤੋਂ ਲੱਗੀ ਹੈ ਜੀ ਬਸ ਫਿਰ ਉਸੇ ਤੋਂ ਦਵਾਈ ਲੈ ਲਿਆ ਕਰ ਉਰੇ ਨਾ ਟਿਕੇ ਟੂਕੇ ਲਵਾਇਆ ਕਰ ਇੱਕ ਤਾਂ ਇਹ ਕੰਮ ਵੀ ਨਾ ਟਿਕਦੀ ਨਹੀਂ ਹੁਣ ਇੱਧਰ ਨੂੰ ਭੱਜ ਲਈ ਇੱਧਰ ਨੂੰ ਭੱਜ ਲਈ ਸਾਰਾ ਦਿਨ ਕੰਮ ਹੀ ਕੰਮ ਨਾਲੇ ਇਹਨੇ ਖਾਣਾ ਕੁਛ ਨਹੀਂ ਦੁੱਧ ਇਹ ਨਹੀਂ ਪੀਂਦੀ ਲੱਸੀ ਇਹ ਨਹੀਂ ਪੀਂਦੀ ਦਹੀਂ ਇਹ ਨਹੀਂ ਖਾਂਦੀ ਜਿਉਂਗੀ ਕਾਹਦੇ ਸਿਰ ਤੇ ਕਮਜ਼ੋਰੀ ਹੋਈ ਜਾਂਦੀ ਹੈ ਤੂੰ ਡਾਕਟਰ ਨੂੰ ਐ ਪੁੱਛੀ ਵੀ ਮਲਾਈ ਲਾ ਕੇ ਦੁੱਧ ਪੀ ਲਿਆ ਕਰੇ ਮਲਾਈ ਲਾ ਕੇ ਦੁੱਧ ਪੀ ਲਿਆ ਕਰੇ
ਪੁੱਛ ਕੇ ਆਉਂਗਾ। ਹਾਂ ਕੋਈ ਤਾਕਤ ਤੂਤ ਵਾਲੀ ਦਵਾਈ ਦਵਾ, ਇਹ ਤਾਂ ਜਮੀ ਐਨ ਹੋਈ ਪਈ। ਲੈ ਭਾਈ ਇਹਨੂੰ ਤਾਂ ਮੈਂ ਦਵਾਈ ਦਵਾ ਦੂੰਗਾ, ਹੁਣ ਤੂੰ ਨੂਰ ਦੀ ਗੱਲ ਸੁਣ ਲਾ। ਉਹ ਹੱਸਣ ਲੱਗ ਗਿਆ, ਕਹਿੰਦਾ ਦਾਦੀ ਭੂਆ ਆਉਂਦੀ ਆ, ਦਾਦੀ ਭੂਆ ਆਉਂਦੀ ਆ, ਕਹਿੰਦਾ ਬੱਪੀਆਂ ਨੇ ਤੋਂ ਆ ਜਾਂਦੀਆਂ ਕੇਲੇ ਲਿਆਉਂਦੀਆਂ ਨਾ ਕੁਛ ਹੋਰ। ਫਿਰ ਭਾਈ ਤੁਸੀਂ ਬਾਜ਼ਾਰ ਵਾਲੇ ਪਾਸੇ ਕਰਨਾ ਸੀ ਹੈ, ਦੱਸ ਬੱਪੀਆਂ ਨੇ ਤੋਂ ਲੱਲੂਆਂ ਨੇ ਆ ਜਾਂਦੀਆਂ, ਨਾ ਕੋਈ ਰੇੜੀ ਇੱਥੇ ਲੱਗਦੀ ਹੈ ਕੇਲਿਆਂ ਵਾਲੀ, ਨਾ ਬੱਪੀਆਂ ਨੇ ਲੱਗਦੀ ਹੈ, ਮੇਰੇ ਕੀ ਸਾਰੇ ਹੈ ਉਹ ਜਵਾਕਾਂ ਦੇ ਨਾ। ਸੱਚੀ ਗੱਲ ਹੈ। ਹਾਂ ਹਾਂ 50,000 ਵਾਸਤੇ ਕਹਿਣ ਆਈ ਸੀ ਮੈਂ ਤਾਂ, ਮੈਂ ਮੈਨੂੰ 50,000 ਰੁਪਈਏ ਦੀ ਲੋੜ ਹੈ ਪੁੱਤ। ਮੈਂ ਬਹੂ ਨੂੰ ਐਂ ਕਹਿ ਗਈ ਸੀ, ਮੈਂ ਤੂੰ ਮੈਨੂੰ ਕਹਿ ਦੀ ਵੀ ਅੱਛੀ ਆਈ ਤੀ। ਫਿਰ ਨਾ ਮੈਂ ਤਾਂ ਤੇਰੀ ਮਾਮੀ ਦਾ ਪਤਾ ਲੈਣ ਵੱਗ ਗਈ ਤੀ, ਮੇਰੀ ਭਰਜਾਈ ਢਿੱਲੀ ਜੀ ਤੀ। ਹਾਂ ਨਾ ਫਿਰ ਆਊਂਗੀ ਹੱਥ ਨੂੰ, ਮੈਨੂੰ ਤਾਂ ਐਂ ਤੀ ਵੀ ਚੱਲ ਕੰਮ ਬਣ ਗਿਆ ਹੋਣਾ, ਬਣਿਆ ਨਹੀਂ ਫਿਰ ਚੱਲ ਫਿਰ ਮੈਂ ਦੇਖਦੀ ਹਾਂ, ਫਿਰ ਹੋਰ ਤਾਂ ਪੁੱਛੂੰਗੀ ਕਿਸੇ ਤੋਂ। ਅੱਛਾ ਲੈ ਮੈਨੂੰ ਤਾਂ ਐਂ ਤੀ ਮਹਾਂ ਕੰਮ ਬਣ ਜੂਗਾ ਹੈ। ਲੈ ਦੱਸ ਹੁਣ ਕਿੱਥੋਂ ਕਰਾਂ ਹੱਲ। ਕਾਹਦਾ ਹੱਲ ਭਾਈ? ਬਾਈ ਕੀ ਦੱਸਾਂ ਤੈਨੂੰ, ਮੈਂ ਉੱਥੇ ਕਹਿ ਕੇ ਆਈ ਸੀ ਮੇਰੇ ਪਤੇਰੇ ਦੇ ਪੁੱਤ ਨੂੰ, ਮੈਂ ਕਿਹਾ 50,000 ਦੀ ਲੋੜ ਹੈ, ਬਹੂ ਸੀ ਘਰੇ, ਮੈਂ ਕਿਹਾ ਭਾਈ ਨੂੰ ਕਹਿ ਦੀ। ਹੁਣ ਉਹਨੇ ਜਵਾਬ ਦੇ ਤਾ ਤੈਨੂੰ ਭਾਈ, ਉੱਧਰ ਸਵਾਲ ਪਾਉਣ ਦੀ ਕੀ ਲੋੜ ਸੀ, ਤੂੰ ਮੈਂ ਬੈਠਾ ਤੇਰਾ ਹੱਲ ਕਰਾਂਗੇ। ਨਹੀਂ ਭਾਈ ਨਾ, ਲੈ ਭਾਈ ਇਹ ਕਿਹੜੀ ਗੱਲ ਹੈ? ਐਂ ਆ ਬਾਈ, ਹੁਣ ਮੈਂ ਤੈਨੂੰ ਕਿਹੜੀ ਕਿਹੜੀ ਗੱਲ ਕਰੀ ਆ ਵਾ, ਕੱਲ੍ਹ ਪਰਸੋਂ ਤਾਂ ਤੇਰੇ ਰੇਹ ਚੱਕ ਕੇ ਲੈ ਕੇ ਗਏ ਨੇ, ਕਣਕਾਂ ਤੂੰ ਵਜਾਉਣੇ, ਕਢਾਉਣਾ ਵਢਾਉਣਾ ਤੂੰ ਹੈ, ਤੂੰ ਮੈਨੂੰ ਐਂ ਦੱਸ ਮੈਂ ਤੈਨੂੰ ਕਿਹੜੀ ਕਿਹੜੀ ਗੱਲ ਨੂੰ ਸਵਾਲ ਪਾਈ ਆ ਵਾ। ਉਹ ਨਹੀਂ ਭਾਈ, ਭਾਈਆਂ ਦਾ ਆਪਾਂ ਕੰਮ ਹੁੰਦਾ ਇਹ, ਅਸੀਂ ਨਹੀਂ ਮਦਦ ਕਰਾਂਗੇ, ਹੋਰ ਕਰੂ ਕੌਣ ਥੋੜ੍ਹੀ ਮਦਦ ਤਾਂ ਕਰੇਗਾ ਬਾਈ। ਹੁਣ ਤਾਂ ਐਂ ਕਹਿਣਗੇ ਨਾ ਜਵਾਕਾਂ ਨੂੰ ਪਤਾ ਲੱਗ ਗਿਆ, ਜਵਾਕ ਵੀ ਐਂ ਕਹਿਣਗੇ ਵੀ ਭੂਆ ਪਹਿਲਾਂ ਬਾਹਲਾ ਚਿਰ ਇੱਥੇ ਰਹਿੰਦੀ ਤੀ, ਵੀ ਪਾਪਾ ਫੌਜੀ ਤੀ, ਵੀ ਖਬਰ ਹੈ ਭੂਆ ਕਿੰਨਾ ਕੁ ਖਾ ਗਈ, ਤੈਨੂੰ ਤਾਂ ਮੇਰੇ ਬਾਰੇ ਪਤਾ ਹੀ ਹੈ। ਹਾਂ ਭਾਈ ਜਵਾਕ ਕਿਵੇਂ ਕਹਿ ਦੇਣਗੇ, ਜਵਾਕ ਇਹ ਗੱਲ ਕਿਵੇਂ ਕਹਿਣਗੇ, ਜਵਾਕਾਂ ਨੂੰ ਪਤਾ ਹੀ ਹੈ ਬਣਾਇਆ ਹੀ ਹੈ ਸਭ ਕੁਛ, ਆਪਾਂ ਕਿਹੜਾ ਖਾਧੇ ਨੇ, ਘਰੇ ਸਭ ਕੁਛ ਬਣਾਇਆ ਹੈਗਾ। ਬਾਈ ਜਵਾਨਾ ਨਹੀਂ ਹੁਣ ਕਿਸੇ ਨੂੰ ਕਹਿਣ ਦਾ, ਐਂ ਹੈ ਜੇ ਤੈਥੋਂ ਮੈਂ ਪੈਸੇ ਲੈ ਗਈ, ਤੈਨੂੰ ਜਵਾਕਾਂ ਨੇ ਕੁਛ ਕਹਿਤਾ, ਮੇਰਾ ਤਾਂ ਮਰਨ ਹੋ ਜੂਗਾ। ਕਿਵੇਂ ਕਹਿ ਦੇਣਗੇ ਭਾਈ, ਫਿਰ ਆਪਾਂ ਕਹਿ ਦੇਵਾਂਗੇ ਚੱਕੋ ਦਾ ਟਿੰਡ ਪਿੰਡ ਹੋ ਜਾਓ ਅੱਡ, ਮੈਂ ਤਾਂ ਮੇਰੀ ਭੈਣਾਂ ਮੈਂ ਤਾਂ ਮੈਨੂੰ ਨਹੀਂ ਸਰਦਾ, ਮੈਂ ਤਾਂ ਵਰਤੂੰਗਾ ਇਹਨਾਂ ਭੈਣਾਂ ਨਾਲ ਆਪਣੀਆਂ ਨਾਲ। ਵਰਤੇਗਾ ਤਾਂ ਸਹੀ ਬਾਈ, ਕਿਤੇ ਘਰੇ ਨਾ ਕਲੇਸ਼ ਪਾ ਲਈ। ਉਹ ਐਂ ਕਿਵੇਂ ਕਲੇਸ਼ ਪੈ ਜੂਗਾ ਭਾਈ, ਫਿਰ ਆਪਾਂ ਸਾਈਡ 'ਤੇ ਹੋ ਜੂ, ਮੈਂ ਇਹਨੂੰ ਸਾਈਡ 'ਤੇ ਕਰ ਦੂੰ, ਸਾਂਭਣਗੇ ਆਪਦੀ ਕਬੀਲਦਾਰੀ ਆਪੇ। ਐਂ ਐਂ ਤੂੰ ਤਾਂ ਵਗ ਜਾਂਦਾ ਬਾਹਰ, ਫਿਰ ਮੇਰੇ ਭਾਬੀ ਨੂੰ ਸੁਣਾਈ ਕਰਨਗੇ। ਸੁਣਾਈ ਕਰਨਗੇ, ਆਪਦਾ ਕਮਰਾ ਲੈ ਕੇ ਅੱਡ ਬਹਿ ਜਾਂਗੇ ਆਪਾਂ, ਹੋਰ ਕੀ ਕਰਨਾ, ਆਪਦੀ ਕਬੀਲਦਾਰੀ ਆਪੇ ਚਲਾਉਣਗੇ। ਨਹੀਂ ਨਹੀਂ ਬਾਈ, ਅੱਡ ਹੋਣ ਵਾਲੀ ਗੱਲ ਤਾਂ ਤੂੰ ਘਰੇ ਨਾ ਕਹੀ, ਜਵਾਕ ਮੈਨੂੰ ਵੀ ਕੰਤਾਉਣ ਲੱਗ ਜਾਣਗੇ, ਮੈਨੂੰ ਤਾਂ 10 ਕੁ ਦਿਨਾਂ ਵਾਸਤੇ ਚਾਹੀਦੇ ਨੇ। ਚੱਲ ਭਾਈ ਤੂੰ ਤਿਆਰ ਹੈ ਹੁਣ? ਮੈਂ ਤਾਂ ਤਿਆਰ ਹੀ ਹਾਂ ਬਾਈ, ਚਾਹ ਹੁਣ ਪੀ ਕੇ। ਚੱਲ ਫਿਰ ਆਪਾਂ ਤੁਰ ਚੱਲਦੇ ਹਾਂ, ਨਾਲੇ ਮੈਂ ਤੈਨੂੰ ਛੱਡਿਆ ਹੂੰ, ਨਾਲੇ ਏਟੀਐਮ ਚੁਕੜਾ ਕੇ ਤੈਨੂੰ ਪੈਸੇ ਦਿਆਂ। ਚੱਲ ਐਂ ਕਰ ਲੈ ਫਿਰ। ਹਾਂ ਚੱਲ ਮੈਂ ਬੱਸ ਚੱਲਦੀ ਹਾਂ, ਏਟੀਐਮ ਤਾਂ ਮੇਰੇ ਕੋਲ ਹੀ ਹੈਗਾ, ਪਰਸ 'ਚ ਹੀ ਹੈ। ਹੁਣ ਠੀਕ ਹੈ ਤੂੰ ਆ ਦਵਾਈ ਨਾਲ? ਹਾਂ ਹੁਣ ਤਾਂ ਠੀਕ ਹੈ ਬੀਬੀ, ਅੱਗੇ ਨਾਲ ਤਾਂ ਹੁਣ ਦੁਖੀ ਜਾਂਦੀਆਂ, ਅੱਜ ਹਟਿਆ ਨਹੀਂ। ਅੱਛਾ ਦਵਾਈ ਗੌਰ ਨਾਲ ਖਾਈ ਜਾਈ? ਨਾ ਨਾ ਗੌਰ ਲਾਉਂਗੇ ਭਾਈ, 5 ਮਿੰਟ 5-4 ਮਿੰਟ ਤਾਂ ਲਾਉਂਗੀ ਬਾਈ ਮੈਂ, ਫਿਰ ਮੈਂ ਅੱਡੇ 'ਚ ਚੱਲ ਗਿਆ ਪੈਸੇ ਕਢਾਉਣਾ, ਤੂੰ ਆ ਜਾ। ਚੱਲ ਹਾਂ ਕਰ ਲੈ ਬਾਈ, ਚੰਗਾ ਆ ਜਾਂਦੇ ਹਾਂ ਅਸੀਂ। ਹਾਂ ਮੈਨੂੰ 50,000 ਦੀ ਲੋੜ ਸੀਗੀ। ਅੱਛਾ ਬੀਬੀ। ਹਾਂ ਬਾਈ ਤੋਂ ਤਾਂ ਮੈਂ ਮੰਗੇ ਨਹੀਂ, ਉਹ ਬਾਈ ਮੈਨੂੰ ਕਹਿੰਦਾ ਕਹਿੰਦਾ ਤੂੰ ਲੈ ਜਾ, ਮੈਂ ਉੱਥੇ ਕਿਸੇ ਨੂੰ ਪੁੱਛਿਆ ਸੀਗਾ। ਅੱਛਾ ਉਹ ਪਹਿਲਾਂ ਤਾਂ ਕਹਿੰਦੇ ਵੀ ਹਾਂ ਚੰਗਾ, ਅੱਜ ਫਿਰ ਉਹ ਜਵਾਬ ਦੇ ਗਏ। ਅੱਛਾ ਉਹ ਕਹਿੰਦੇ ਵੀ ਚਾਚੀ ਬਣੇ ਨਹੀਂ ਹਜੇ, ਜੀਰੀ ਵਿਕ ਜਾਣ ਦੇ। ਅੱਛਾ 10 ਕੁ ਦਿਨਾਂ ਵਾਸਤੇ ਲੋੜ ਤੀ, ਮੈਂ ਬਾਈ ਨੂੰ ਕਹਿ ਤੀ, ਉਹ ਕਹਿੰਦਾ ਵੀ ਤੈਨੂੰ ਮੈਂ ਦਿਨਾਂ ਕਢਾ ਕੇ। ਮੈਂ ਕਿਹਾ ਬਾਈ ਘਰੇ ਨਾ ਕਲੇਸ਼ ਪਾ ਲਈ, ਅੱਜ ਕੱਲ੍ਹ ਜਵਾਨਾ ਮਾੜਾ ਹੈ, ਜਵਾਕਾਂ ਦਾ ਨਾ ਕਿਤੇ ਹੋ ਜੇ। ਐਵੇਂ ਨਾ ਡਰਿਆ ਕਰ ਤੂੰ, ਪੈਸੇ ਕਿਹਨਾਂ ਦੇ ਘਰੋਂ ਦੇਣੇ ਆ, 50,000 ਤੇਰੇ ਬਾਈ ਦਾ ਆਉਂਦਾ ਹੈਗਾ, ਉਹ 'ਚੋਂ ਪੈਸੇ ਦੇਣੇ ਆਪਾਂ। ਚੱਲ ਚੰਗਾ ਫਿਰ ਤੂੰ ਐਂ ਕਰੀ ਦੱਸੀ ਨਾ। ਨਾ ਨਾ ਮੈਂ ਦੱਸ ਦੇ। ਹਾਂ ਐਵੇਂ ਘਰੇ ਕਲੇਸ਼ ਪਈ। ਨਾ ਨਾ ਮੈਂ ਤਾਂ ਉਹ ਡਰਦੀ ਹਾਂ ਲੜਾਈ ਤੋਂ, ਜੇ ਇਹਨਾਂ ਨੂੰ ਪਤਾ ਲੱਗ ਗਿਆ ਤੂੰ ਬੋਲੀ ਵੀ ਨਾ। ਨਾ ਬੋਲਦੀ ਨਹੀਂ, ਮੈਂ ਤਾਂ ਕੁਛ ਹੀ ਬੋਲੀ ਜਾਣਾ। ਹਾਂ ਮੈਂ ਤਾਂ 10 ਕੁ ਦਿਨਾਂ ਨੂੰ ਇਹ ਦੇ ਕੇ ਜਾਣਾ। ਨਾ ਨਾ ਕੋਈ ਨਹੀਂ, ਮੈਂ ਤਾਂ ਕੰਨਾਂ 'ਚ ਕੌੜਾ ਤੇਲ ਪਾ ਲੈਂਦੀ, ਮੈਂ ਤਾਂ ਬੋਲਦੀ ਨਹੀਂ। ਹਾਂ ਚੱਲੀਏ ਫਿਰ। ਹਾਂ ਚੱਲ ਫਿਰ। ਉਹ ਕਹਿੰਦਾ ਮੈਂ ਕਢਾਉਂ ਨਾ ਅੱਡੇ ਤੋਂ, ਬਾਈ ਕਹਿੰਦਾ। ਹਾਂ ਜਿੰਨਾ ਚਿਰ ਅਸੀਂ ਬੈਠੇ ਡਰਿਆ ਨਾ ਕਰ ਤੂੰ। ਡਰਨ ਵਾਲੀ ਤਾਂ ਐਂ ਗੱਲ ਹੈ, ਹਜੇ ਲੱਛੀ ਦਾ ਸਵਾਹ ਤਾਂ ਹੋਰ ਹੈ। ਹਾਂ ਬਹੂ ਦਾ ਸਵਾਹ ਮੈਨੂੰ ਰੁੱਖਾ ਜਿਹਾ ਲੱਗਦਾ। ਚੱਲ ਕੋਈ ਨਹੀਂ, ਫਿਰ ਹੁਣ ਅਸੀਂ ਨਾ ਤਾਂ ਦੱਸਦੇ ਨਹੀਂ ਵੀ ਪੈਸੇ ਇੱਥੇ ਤੇਰੀ ਭੂਆ ਨੂੰ, ਬਾਕੀ ਸਿਰਫ ਸਾਡੇ ਪੈਸੇ ਹੈ, ਇਹ 'ਚੋਂ ਕੋਈ ਕੀ ਹਿਸਾਬ ਕਿਤਾਬ ਲੈ ਲੂਗਾ ਸਾਥੋਂ।
कर गेड़ा बीबी है ना फिर हूं तो मैं दिवाली नु ही आऊंगी दिवाली ना वेख्यो पापा फोन करे तर गसी चार्ज ला गया सी मैं तां टीम घर परिवार वाले दे वीडियो देखदी सी आ वेख्यो मैसेज आया होया अद्धा घंटा हो गया मैंने लगता भूआ नु कढ़ा के दिता इतने भूआ गल करी जाती सी फोन से कहती सी हल नहीं होया हल नहीं होया तेन की पता भूआ ले गई मैं पता 100% पता पक्का तो फिर जो ले भी गई एडी गल मोड़ जूगी आप कड़ा लेते नहीं भूआ तो पैसे चलते होंगे उधर उधर ही हाँ तो भूआ ने घर तंगली ला रखी है मैं पुछदी हाँ बेबे गल क्लीयर कर दी हाँ तंगली लगी गल एडी पापे तो लेके गई है पापे नु मोड़ दूगी एडी गल ना मैं तो पुछदी हाँ तुम तो नहीं पुछते आप गल ही करते हैं बेबे पता क्यों नहीं अंदर बैठी ने मैं सुना था गल करी पंजा हजार दिता जो सानू देने पापा तेन पुछदा हूं कहनी मेनू पता ही नहीं भूआ नू दिता पंजा चल कोई नी पुत बद कर देन चलता तेरी भूआ ना केड़ा अज दा चलदा कि दिन दा पैसे लेंदी है दे भी जांदी है फिर माड़ा मोटा सानू तो पता होना चाहिंदा है सानू भी पता लगे घर च गल बात दा आ थोड़े मूरे बन्ने हाथ थोड़े पापे नाल गल कर लो मैथों नहीं थोड़े नाल लड़या जांदा बेबे लड़न वाली की गल है च नाले तैनू पता सारा भी भूआ पैसे लेके गई ताही तां भूआ उरे इन्ना आउंदी है पैसे लै जांदी तोनू नहीं पता फिर जेड़ा सच है तो सच ही है कुर्सी करो पापे नूं दस दिया पापा सुनो रोटी है फिर असी अड्ड होए ना तुसी आपदी कबीलदारी सांभ लो ये तू वत्त कुछ नहीं कर सकदे तैनू मैं कहया सी चुप कर जा तू टिकी नहीं पापा निरापरा उहनां दी आ लो भाई हुण नाले तां मैं सारा काम करदा सी नाले बापू वेला हुण तुसी सांभो कबीलदारी चक्को क्यों सांभ लो कबीलदारी हुण किद्दे दी गल मैनूं मता कबीलदारी तां इत्थे ही नहीं सांभदी कबीलदारी वी सांभणी कोई औखी है लै भाई हुण गल हो गई लच्छी कल नूं मैं सारी जमीन तेरे नाल लवा दूंगा तुसी आपदी कबीलदारी सांभो बेबे गल प्रौहणियां खादा घर चिड़िया ने खादा खेत खेती का नहीं आया भेत हुण कबीलदारी मेरे को जिन्ना चिर भाई असी बैठे हैं तेरी भूआ तो आऊगी तुसी जिन्ना मर्जी आ जोर ला लो भावें तुहाडे कोल लख कबीलदारी है ई चिड़िया मुट्टी दी लाई है पापा सानू मैं ही दस दिनी है रौला भूआ दा भूआ आऊगी भूआ की करन आऊगी भूआ भाई रोटी खान आऊगी दिवाली दी
ਲੱਛੀ ਕਪਾਲ ਮੋਚਣ ਗਿਆ ਹੋਇਆ ਲੱਛੀ ਆਏ ਤੂੰ ਆ ਜਾਂਦੀ ਭੂਆ ਓਏ ਲੋੜਾ ਆ ਗਿਆ ਲੱਛੀ ਦੀ ਕੀ ਪਤਾ ਮਹੀਨਾ ਨਾ ਆਵੇ 20 ਦਿਨ ਨਾ ਆਵੇ ਰੋਟੀ ਖਾਣ ਤੱਕ ਦਵਾਈ ਦੀ ਰੋਟੀ ਕਮਾਉਣੀ ਹੈ ਦੀਵਾਲੀ ਦੀ ਰੋਟੀ ਖਾਣੇ ਦੀਵਾਲੀ ਦੇ ਕੱਪੜੇ ਵੀ ਚਾਹੀਦੇ ਨੇ ਮੈਂ ਇਕੱਲੀ ਕਿਹਦੇ ਨਾਲ ਜਾਊਂਗੀ ਕੱਪੜੇ ਲੈ ਭਾਈ ਸਭ ਕੁਝ ਤੁਹਾਨੂੰ ਦੇ ਰੱਖਿਆ ਹੁਣ ਕੱਪੜੇ ਨਹੀਂ ਦਿੱਤੇ ਨੇ ਇਕੱਲੀ ਜਾਊਂਗੀ ਵੀ ਕਿਹਦੇ ਨਾਲ ਫਿਰ ਮੈਂ ਹੈਗਾ ਪਾਪਾ ਤੁਸੀਂ ਤਾਂ ਹੈਗੇ ਹੋ ਕੱਪੜੇ ਤਾਂ ਰੋਟੀ ਦੇ ਭੂਆ ਨੂੰ ਅਸੀਂ ਦੇਣੇ ਨੇ ਕੱਪੜੇ ਤਾਂ ਭਾਈ ਤੁਸੀਂ ਦੇਣੇ ਜਦੋਂ ਤੁਹਾਨੂੰ ਜ਼ਮੀਨ ਦੇਤੀ ਸਭ ਕੁਝ ਤੁਹਾਨੂੰ ਸੰਭਾਤਾ ਤੁਸੀਂ ਲਿਆ ਕੇ ਰੱਖਣੇ ਸੀ ਹਾਂ ਫਿਰ ਮੈਂ ਹੀ ਕਹਿੰਦੀ ਵੀ ਲੱਛੀ ਹੈ ਨਹੀਂਗਾ ਉਹ ਗਪਾਲ ਮੋਚਣ ਗਿਆ ਹੋਇਆ ਮੈਨੂੰ ਕੀ ਪਤਾ ਸੀ ਉਧਰ ਨਿਕਲ ਜਾਊਗਾ ਅਸੀਂ ਪਹਿਲਾਂ ਲਿਆ ਕੇ ਰੱਖ ਲੈਂਦੇ ਫਿਰ ਭਾਈ ਹੁਣ ਵੀ ਲਿਆਉਣੇ ਹੀ ਪੈਣਗੇ ਤਾਂ ਕੁੜੀ ਤਾਂ ਰੋਟੀ ਖਾਣ ਆਊਗੀ ਆ ਬੰਨੇ ਪਾਪਾ ਤੁਹਾਡੇ ਮੂਰੇ ਹੱਥ ਮੈਂ ਤਾਂ ਲੱਛੀ ਆਈ ਤੋਂ ਕੱਪੜੇ ਲਿਆਉਂਗੀ ਜਿਹੋ ਜਿਹੇ ਮੇਰੇ ਕੋਲ ਘਰੇ ਪੈਣੇ ਮੈਂ ਦੇ ਦੂੰਗੀ ਫਿਰ ਬੀਬੀ ਨੁਕਤਾ ਚੀਨੀ ਆਈਆਂ ਨਾ ਕਰੇ ਕਿਉਂ ਮੈਂ ਤੈਨੂੰ ਕੀ ਆਖਿਆ ਸੀ ਵੀ ਕੱਪੜਿਆਂ ਪਿੱਛੇ ਐਂ ਕਰਦਾ ਨਹੀਂ ਤਾਂ ਤੂੰ ਆਪਦੇ ਹੱਥ ਵਢਾ ਲਿਆ ਉਦੋਂ ਦੀ ਜ਼ਮੀਨ ਕਰਤੀ ਉਹ ਮੈਂ ਤਾਂ ਫਾਹਾ ਵੱਡਿਆ ਹੁਣ ਕਰਨਾ ਤਾਂ ਆਪਾਂ ਨੂੰ ਪੈਂਦਾ ਸਭ ਕੁਝ ਹੋਰ ਕੁੜੀ ਪਿੱਛੇ ਤਾਂ ਬਾਹਰ ਟੱਪਦਿਆ ਜਦੋਂ ਭੂਆ ਨੇ ਆਉਣਾ ਹੈ ਓਏ ਫਿਰ ਉਹੋ ਜਿਹੇ ਕੰਮ ਕਰੀ ਜਾਂਦੇ ਨੇ ਉਹੋ ਜਿਹਾ ਭੋਗੀ ਜਾਂਦੇ ਨੇ ਜਿਹੋ ਜਿਹਾ ਕਰਦੇ ਨੇ ਕਰਨਾ ਤਾਂ ਪਊ ਕੁੜੀਆਂ ਦਾ ਨੀ ਲੁਕੋ ਰੱਖਣਾ ਚਾਹੀਦਾ ਦੇਣਾ ਚਾਹੀਦਾ ਸਭ ਕੁਝ ਭਾਤੀ ਬਣ ਜਾਂਦੇ ਜਦੋਂ ਭੂਆ ਦਾ ਨਾਲ ਲੈਦੇ ਨੇ ਭਾਤੀ ਬਣ ਜਾਂਦੇ ਦੋਨਾਂ ਜੀਆਂ ਦੇ ਉਹ ਬਥੇਰਾ ਕੰਮ ਕਰਕੇ ਗਈਆਂ ਇੱਥੇ ਕੁੜੀਆਂ ਥੋੜਾ ਕੰਮ ਕੀਤਾ ਇਹਨਾਂ ਨੂੰ ਕੀ ਪਤਾ ਦਾ ਪਤਾ ਵਧੀਆ ਮਹਿੰਗੇ ਲੈ ਕੇ ਦੇਵਾਂਗੇ ਟੱਪੀ ਜਾਣ ਕੁਛ ਕਰੀ ਜਾਣ ਨਹੀਂ ਪੈਸੇ ਦੇ ਦਾਂਗੇ ਕੋਈ ਗੱਲ ਨਹੀਂ ਹਾਂ ਪੈਸੇ ਦੇ ਦਾਂਗੇ ਹਾਂ ਜਦੋਂ ਅੱਡੇ ਤੇ ਚੜਾਉਣ ਗਈ ਮੈਂ ਉਦੋਂ ਦੇ ਆਉਂਗੀ ਨਾ ਸਾਹਮਣੇ ਦੇਵਾਂਗੇ ਇੱਥੇ ਕਿਹੜਾ ਡਰ ਹੈ ਕਿਸੇ ਨੂੰ ਦਾ ਉਹਨਾਂ ਦਾ ਡਰ ਮਾਰਿਆ ਕੋਈ ਫਿਰ ਕਲੇਸ ਕਰਨਗੇ ਘਰੇ ਉਹ ਕੋਈ ਕਲੇਸ ਨਹੀਂ ਕਰਦੇ ਵੀ ਸਾਨੂੰ ਨੇਣੇ ਦਿੰਦੇ ਇਹਨਾਂ ਨੂੰ ਕਾਹਦੇ ਇਹਨਾਂ ਨੂੰ ਜ਼ਮੀਨ ਤਾਂ ਦੇਤੀ ਹੋਰ ਕੀ ਸਵਾਹ ਮਿਲੂਗੀ ਪੈਸਿਆਂ ਨੂੰ ਤਾਂ ਤੁਸੀਂ ਕਹੀ ਜਾਂਦੇ ਹੋ ਆਪਣੇ ਕੋਲ ਹੈ ਕੀ ਜ਼ਮੀਨ ਤਾਂ ਤੁਸੀਂ ਅੱਧੋ ਅੱਧੀ ਕਰਤੀ ਦਵਾਈ ਵੀ ਮੇਰੀ ਕਿੱਡੀ ਮਹਿੰਗੀ ਆਉਂਦੀ ਹੈ ਜਦੋਂ ਆਪਾਂ ਕੇਰਾਂ ਦੇ ਤੇ ਫਿਰ ਸਵਾਹ ਪੈ ਜੂ ਫਿਰ ਲੀੜੇ ਕੋਈ ਦੇਣੇ ਨਹੀਂ ਭੂਆ ਨੂੰ ਚਲੋ ਫਿਰ ਸੱਦੋ ਤਾਂ ਰੋਟੀ ਤਾਂ ਕਮਾਉਣੀ ਪਊਗੀ ਜਿਹੜਾ ਵਿਹਾਰ ਬਣਿਆ ਉਹ ਤਾਂ ਕਰਨਾ ਪਊਗਾ ਹੁਣ ਇੱਕ ਗੱਲ ਮੇਰੀ ਹੋਰ ਸੁਣ ਲੈ ਵੀਰਪਾਲ ਭਾਈ ਉਰੇ ਆ ਹਾਂ ਪਾ ਮੇਰੀ ਸੁਣ ਲੈ ਗੱਲ ਹੁਣ ਤੂੰ ਵੀ ਭਾਈ ਵੀਰਪਾਲ ਕੁੜੀ ਨੂੰ ਕੋਈ ਆਪਣਾ ਪਤਾ ਨਹੀਂ ਕਲੇਸ਼ ਦਾ ਤੁਸੀਂ ਉਹਦੇ ਸਾਹਮਣੇ ਜਲੂਸ ਨਾ ਕੱਢਿਓ ਜਿਹਾ ਜਿਹਾ ਹੈਗਾ ਆਪਦਾ ਰੋਟੀ ਖਵਾ ਦਿਓ ਪਾਪਾ ਮੈਨੂੰ ਜਲੂਸ ਕੱਢਣ ਦੀ ਕੀ ਲੋੜ ਹੈ ਜਿਹੇ ਜੇ ਮੇਰੇ ਕੋਲ ਇਹਨੇ ਪੈ ਮੈਂ ਦੇ ਦੂੰਗੀ ਠੀਕ ਹੈ ਮੈਥੋਂ ਤਾਂ ਬਾਹਲਾ ਬੋਲਿਆ ਨਹੀਂ ਜਾਂਦਾ ਤੁਸੀਂ ਤਾਂ ਲੈ ਢਾਡੀਆਂ ਚੱਕ ਕੇ ਫਾਹਾ ਅੱਡੀਆਂ ਚੱਕ ਕੇ ਮੈਥੋਂ ਤਾਂ ਫਾਹਾ ਲੈਤਾ ਨਹੀਂ ਜਾਂਦਾ ਚਲ ਕੋਈ ਨਹੀਂ ਭਾਈ ਕੁੜੀ ਨੇ ਸਾਡੇ ਟਾਈਮ ਤਾਂ ਕਰਿਆ ਰਾਜ ਅਸੀਂ ਤਾਂ ਮਨ ਪਾਉਂਦਾ ਦਿੰਦੇ ਸੀ ਕੁੜੀ ਦਾ ਹੁਣ ਤੁਹਾਡੀ ਮਰਜ਼ੀ ਹੈ ਜਿਹੇ ਜਿਹਾ ਦੇ ਦੋਗੇ ਠੀਕ ਹੈ ਜਿਹੇ ਜੇ ਮੇਰੀ ਕਬੀਲਦਾਰੀ ਦੇ ਦੂੰ ਪਰ ਮੈਂ ਤਾਂ ਫਾਹਾ ਲੈ ਨਹੀਂ ਸਕਦੀ ਚਲੋ ਤੁਹਾਡੀ ਮਰਜ਼ੀ ਹੈ ਭਾਈ ਟਾਈਮ ਬਹੁਤ ਹੋ ਗਿਆ ਕੁੜੀ ਦਾ ਫੋਨ ਆਏ ਨੂੰ ਤੁਸੀਂ ਚੜਾ ਲਿਆਉਂਦੇ ਇੱਥੇ ਬੈਸੀ ਡਿੱਕੀ ਨਾ ਜਾਂਦੀ ਹੋਵੇ ਚਲੋ ਫਿਰ ਮੈਂ ਜਾਣਾ ਮੋਟਰਸਾਈਕਲ ਲੈ ਕੇ ਸੁੱਤੀ ਪਈ ਹੈ ਨਹੀਂ ਨਹੀਂ ਜਾਗ ਤੇ ਸੀਗੀ ਹੁਣੇ ਮਾੜੀ ਅੱਖ ਲੱਗੀ ਹੈ ਬਹਿ ਜਾ ਦੇਖੀ ਸਾਰਾ ਪਰਿਵਾਰ ਹਾਂ ਸਾਰੇ ਠੀਕ ਨੇ ਸਾਰੇ ਕੀ ਬੈਠਾ ਕਰਦੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਰ ਠੀਕ ਆ ਘਰੇ ਠੀਕ ਤੂੰ ਸਾਰੇ ਹਾਂ ਠੀਕ ਤੇ ਬੇਟਾ ਬਸ ਮਿਲ ਗਈ ਸੀ ਵੀ ਟਾਈਮ ਨਾਲ ਹਾਂ ਬਸ ਵਧੀਆ ਟਾਈਮ ਨਾਲ ਮਿਲ ਗਈ ਸੀ ਜਦੋਂ ਮੇਰਾ ਬਾਈ ਗਿਆ ਬਸ ਮੈਂ ਉਦੋਂ ਉੱਤਰ ਗਈ ਸੀ ਹਜੇ ਲਾ ਵੀ ਤੜਕੀ ਸਾਰੇ ਧੰਦੇ ਪਏ ਨੇ ਹਜੇ ਬੇਬੇ ਨੂੰ ਨਹੀਂ ਆਉਂਦਾ ਵੀ ਲੈ ਤੜਕੀ ਬੁਲਾ ਲਈ ਆਪ ਕੰਮ ਕਰਨਾ ਨਹੀਂ ਤੇ ਦੂਜੇ ਨੂੰ ਕਰਨਾ ਦੇਣਾ ਨਹੀਂ ਵਿਹਲੀ ਹੈ ਜਵਾਕ ਬੀਬੀ ਗਏ ਡਿਊਟੀ ਤੇ ਅੱਜ ਹਾਂ ਕੱਲਾ ਬਬਲੀ ਵੀ ਗਏ ਰਾਜ ਤਾਂ ਢਿੱਲੀ ਜੀ ਹੈ ਘਰੇ ਸੀ ਉਹ ਤਾਂ ਰਾਜ ਠੀਕ ਨਹੀਂ ਅਜੇ ਨਾ ਠੀਕ ਨਹੀਂ ਹੈਗੀ ਜੀ ਕੋਈ ਦਵਾਈ ਦੁਈ ਵਧੀਆ ਦਵਾ ਦਿੰਦੇ ਦਵਾਈ ਤਾਂ ਬਥੇਰੀ ਦਵਾਈ ਹੈ ਪਤਾ ਨਹੀਂ ਕੀ ਗੱਲ ਹੈ ਤੈਨੂੰ ਵੀ ਔਖਾ ਕੱਲੀ ਨੂੰ ਕੰਮ ਹੋਰ ਬਾਲੀ ਜਾਂਦੇ ਮੈਂ ਤਾਂ ਛੇਤੀ ਸਿੱਟ ਸਿੱਟ ਕਰਕੇ ਮੈਂ ਆਖਿਆ ਤਾਂ ਮੈਨੂੰ ਜ਼ਰੂਰੀ ਹੈ ਜਾਣਾ ਫਿਰ ਆਈ ਹਾਂ ਘਰੇ ਹੀ ਭੂਆ ਸਾਰੇ ਕੰਮ ਕੰਮ ਤਾਂ ਕਿਹੜੇ ਨੇ ਪੁੱਤ ਮੁੰਡਾ ਜਦੋਂ ਡਿਊਟੀ ਤੇ ਵਗਿਆ ਬਸ ਉਹਦੀ ਇੱਧਰ ਨੂੰ ਤੁਰ ਜਾ ਲਖਾਣਾ ਫਿਰ ਸਾਡੇ ਮਾਲ ਪਸ਼ੂ ਕਰਕੇ ਸਾਡੇ ਤਾਂ ਹਜੇ 9 ਵਜੇ ਆ ਦੇਖ ਲੈ ਹਜੇ ਤਾਂ ਕੱਪੜੇ ਧੋਣ ਵਾਲੇ ਪਏ ਨੇ ਸਾਡੇ ਭਾਂਡੇ ਪਏ ਨੇ ਕੋਈ ਵੀ ਲਾ ਲਾ ਕੰਮ ਵਾਲੀ ਆ ਨਰੇਗਾ ਨੇ ਪੱਟਤੀ ਦੁਨੀਆ ਕੰਮ ਵਾਲੀ ਕਿਹੜੀ ਲੱਗਦੀ ਹੈ ਕੋਈ ਨਹੀਂ ਲੱਗਦਾ ਹੈਗਾ ਮੈਨੂੰ ਤਾਂ ਐਸੀ ਬੂਆ ਸਾਰੇ ਕਰਕੇ ਆਈ ਹੁਣੀ ਕੰਮ ਨਾ ਨਾ ਕੰਮ ਤਾਂ ਕਿਹੜਾ ਬਣਦਾ ਪੁੱਤੇ ਹਜੇ ਵੇਲੇ ਕਿਹੜੇ ਕੰਮ ਹੁੰਦਾ ਆ ਤਾਂ ਮੈਨੂੰ ਜ਼ਰੂਰੀ ਸੀ ਰੋਟੀ ਖਾਣਾ ਹੁੰਦਾ ਹਾਂ ਇਹ ਕੀ ਸੁਣਾਈ ਜੀ ਕਰਕੇ ਗਈ ਆ ਕੰਮਾਂ ਦੀ ਬਸ ਚੁੱਪ ਹੀ ਕਰ ਜਾ ਬੀਬੀ ਤੂੰ ਉਹ ਬਸ ਰਹਿਣ ਦਿਓ ਭਾਈ ਇੱਥੇ ਹੀ ਰੇਤੇ ਪਾ ਦਿਓ ਦੱਬ ਦਿਓ ਗੱਲ ਲੈ ਭਾਈ ਆ ਕੀ ਗੱਲ ਉਹ ਗੱਲ ਭਾਈ ਬਸ ਹੈ ਜੀ ਹੁੰਦਾ ਘਰਾਂ 'ਚ ਅੱਜ ਕੱਲ੍ਹ ਲੈ ਉਹ ਕੋਈ ਚ ਫਾਇਦਾ ਨਹੀਂ ਕੋਈ ਬੀਬੀ ਫਿਰ ਗਾਂ ਮੁੰਡਿਆਂ ਨੂੰ ਦੱਸੂਗੀ ਉਹਦੀ ਘੁੱਟ ਪੀਤੀ ਹੋਊਗੀ ਫਿਰ ਲੜਾਈ ਪਊਗੀ
ਚੁੱਪ ਆਪਣੇ ਘਰ ਚ ਵੀ ਆ ਜਾ ਕੁਛ ਹੋਣਾ ਤੇ ਹੋਰ ਆ ਜਾ ਕੁਛ ਹੋਣ ਲੱਗੇ ਹੁਣ ਤਾਂ ਤੂੰ ਬਾਈ ਮੇਰੇ ਕੋਲ ਕਦੇ ਵੀ ਨਹੀਂ ਗੱਲ ਕਰੀ ਉਹ ਕੀ ਗੱਲ ਕਰੀਏ ਭਾਈ ਆਪ ਕਹਿੰਦੇ ਕੋਈ ਕਹਿੰਦੇ ਨੇ ਆਪ ਬਗੋਏ ਆਪੇ ਹੀ ਖੱਜਲ ਹੋਇਆ ਆਪ ਬੋਲਾਂਗੇ ਤਾਂ ਖੱਜਲ ਹੋਵਾਂਗੇ ਇਹਦੇ ਤੇ ਪਿੱਛੇ ਲੈ ਕਿਵੇਂ ਕਿੰਨੀ ਔਖੀ ਜੀ ਬੋਲੀ ਹੈ ਹੋਰ ਵੇੜਾ ਇਹ ਜਾ ਗਿਆ ਕੀ ਕਰੂ ਕੋਈ ਤੂੰ ਮੇਰੇ ਕੋਲ ਰੋਟੀ ਲੈ ਕੇ ਉੱਥੇ ਆ ਜਾਂਦਾ ਉੱਥੇ ਭਾਈ ਰੋਟੀ ਕਿਵੇਂ ਲੱਗੂਗਾ ਰੋਟੀ ਤਾਂ ਇੱਥੇ ਲੱਗੂਗਾ ਖਰਾ ਮੈਨੂੰ ਤਾਂ ਗੁੱਸਾ ਆ ਗਿਆ ਹੋਰ ਅਬ ਦਾ ਗੁੱਸਾ ਤਾਂ ਮੈਂ ਤਾਂ ਆਪੇ ਨੂੰ ਕਹਿੰਦੀ ਸੀ ਇਹਨਾਂ ਨੂੰ ਵੀ ਤੁਸੀਂ ਉੱਥੇ ਰੋਟੀ ਖਵਾਇਆ ਹੋ ਇੱਥੇ ਘਰੇ ਕੀ ਸਦਨੀ ਐਵੇਂ ਕੁੜ ਕੁੜ ਕਰਦੇ ਨਾ ਰੋਟੀ ਕਿੱਥੋਂ ਲੱਗਦੀ ਹੈ ਫਿਰ ਚੱਲ ਦੇਖ ਰੋਟੀ ਤਾਂ ਫਿਰ ਇੱਥੇ ਹੀ ਖਾਣੀ ਪੈਂਦੀ ਹੈ ਜਿੱਥੇ ਜਗ੍ਹਾ ਹੁੰਦੀ ਹੈ ਉੱਥੇ ਹੀ ਰੋਟੀ ਖਵਾਈ ਜਾਂਦੀ ਹੈ ਇਹਦਾ ਚੱਲਦਾ ਰਹਿੰਦਾ ਸਾਰਾ ਘਰਾਂ 'ਚ ਇਹੀ ਹਾਲ ਸਾਰੇ ਪਿੰਡ 'ਚ ਇਹੀ ਹਾਲ ਹੈ ਕਿਤੇ ਵਗ ਜਾ ਆਹ ਰੋਟੀ ਦੇ ਟਾਈਮ 'ਤੇ ਤਾਂ ਲੜਾਈ ਹੋਣੀ ਹੋਣੀ ਹੈ ਕੋਈ ਘਰਾਂ 'ਚ ਕਿਉਂ ਮਹਿੰਗਾਈ ਵਾਲੀ ਹੋ ਗਈ ਅਤੇ ਰੋਟੀ ਖਵਾਉਂਦੇ ਵੀ ਲੋਕ ਤੰਗ ਹੁੰਦੇ ਨੇ रंग लगे ने सारे परमात्मा ने बहुत कुछ देता बस नीता ने घटे बीबी ठीक होके बह जा तू तो भजना वांगू बैठी है पैर धर के बह जा तू भाई मैनू सही सही जी गल दस गल सुन ला भाई कबीलदारी संभालती भाई जमीन इन्होंने नौ लवाती ये की किटकिट करते जो मैं बहरों आता क्यों जो बंद मूहरे होंगे इन्हों दूजे की खाई जाता अजक महंगाई करके टाइम पास हों नहीं फिर मैं तो सारा कुछ संभालता महा लो भी जमीन भी लो सारा घर बार भी सारा इन्होंने संभालता जिन्ना आएगा तू मैं दस दिता मैं जमीन क्यों नौ लवाती एडी छेती भाई फिर किटकिट वाला करते मैं तेन किटकिट करते थे साडे वर्गे कौन सियाणूगा हूं नहीं कोई सियाणता फिर माल फड़ना तेरा 50,000 रुपया ये मर्जी करना ਉਹ ਨਹੀਂ ਭਾਈ ਦੱਸਦੇ ਕਿਉਂ ਨਹੀਂ ਲੈ ਨਾ ਮੈਨੂੰ ਤਾਂ ਐ ਲੱਗਦਾ ਵੀ ਤੁਸੀਂ ਗੱਲ ਦੱਸਦੇ ਨਹੀਂ ਨਾ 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 ਉਹ ਤਾਂ ਹੁਣ ਕਬੀਲਦਾਰ ਤਾਂ ਆਪਣਾ ਨਹੀਂ ਹੁਣ ਇਹਨਾਂ ਨੇ ਆਪ ਦਾ ਕੰਮ ਤੋੜਨਗੇ ਮੈਂ ਕਹਿੰਦਾ ਕਿ ਜਦੋਂ ਤੁਰਿਆ ਪਰਮਨ ਕੰਮ ਤੋੜਦਾ ਬੁੜਾ ਹੋ ਗਿਆ ਹੁਣ ਮੈਂ ਇੱਧਰ ਭੱਜ ਚਾਰ ਚਪੇਰੇ ਭੱਜਣਾ ਪੈਂਦਾ ਹੁਣ ਆਪਦਾ ਲਿਆਉਣਗੇ ਕਮਾਉਣਗੇ ਅਤੇ ਖਾਣਗੇ ਮੇਰੀ ਸੁਣ ਗੱਲ ਠੀਕ ਹੈ ਮੈਂ ਤਾਂ ਹੁਣ ਆਪਦੀ ਮਰਜ਼ੀ ਨਾਲ ਆਇਆ ਕਰੂੰਗੀ ਹੁਣ ਮੈਨੂੰ ਛੇਤੀ ਛੇਤੀ ਫੋਨ ਨਾ ਕਰਿਆ ਕਰੋ ਮੈਂ ਦੇਖ ਲਿਆ ਅੱਜ ਦੇਖ ਲਿਆ ਕੀ ਕਹਿ ਕੇ ਗਈ ਹੈ ਬਹੂ ਮੇਰੀ ਗੱਲ ਸੁਣ ਭਾਈ ਜਿੰਨਾ ਚਿਰ ਅਸੀਂ ਜਿਉਂਦੇ ਹਾਂ ਉਹਨਾਂ ਚਿਰ ਆਇਓ ਉਮੇ ਜੇਕਰ ਉਦੋਂ ਬਾਅਦ ਤੁਹਾਡੀ ਮਨ ਖੁਸ਼ੀ ਲਓ ਭਾਈ ਤੁਸੀਂ ਤਾਂ ਆਰਾਮ ਕਰੋ ਅਤੇ ਮੈਂ ਭੱਜ ਕੇ ਭੋਗ ਪਈਆਂ ਦਾ ਮੱਥਾ ਟੇਕਿਆ ਮੈਂ ਸਾਂਭ ਨਹੀਂ ਪੈਸੇ ਜੇ ਨਾ ਤੇਰਾ ਜੀ ਕਿਉਂ ਨਹੀਂ ਲੱਗਦਾ ਜਿੰਨਾ ਚਿਰ ਅਸੀਂ ਬੈਠੇ ਹਾਂ ਚੱਲ ਕੋਈ ਨਹੀਂ ਫਿਰ ਹੁੰਦਾ ਚੱਲ ਕੋਈ ਨਹੀਂ ਹੁੰਦੇ ਰਹਿੰਦੇ ਜਿਹਦੇ ਹੋਣਗੇ ਉਸੇ ਦੇ ਬੋਲਣਗੇ ਚੱਲ ਆ ਜਾ ਬੀਬੀ ਅੰਦਰ ਰੋਟੀ ਖਾ ਜਾਂਦਾ ਮੈਂ ਪੈਸੇ ਸਾਂਭਦੇ ਵਾਂ ਚੱਲ दिन बहुत छोटे हो गए दिन तो फिर हूँ टाइम तो होगा ना जीरी वाला दिन छोटे होने के भोग की दसी भाभी भोग तो पूरा मुक गई अच्छा पूरा मुक गई फिर मुक गई पूरा वह भोग अज ढिली हो गई सी ना ढिली तो कल हो गई बस उम्र के हिसाब न अच्छा रोटी लिया पुत बथेरी सी सुख ना उम्र हाँ उम्र तो बथेरी थी पूरा दी मुँह तो तकड़ी पई थी पूरा हाँ फिर ओ मूहे के तकड़ा माड़ा छड़ता भी सच्ची गल जो कि टाइम आ गया हाँ कि फिर सारा है किसी दे ना अज तो रह पी बीबी ना मैं रही नहीं है जाऊंगी अज तो कोई नहीं रात का की होंगे नहीं रात ढिली जी है गल बात करते रात न ना कोई ना मेरे भाई भी आ गया भोग पै गया भाई अच्छा आ कुर्सी कर ले इधर रात च गल बात होंगे बीबी आखा रहे अज रही रही नहीं जाता मैं कह मैं राज ढिली जी है भाई करके मैं फिर आज ना ही मेथों जाया जाता फिर मार लू मैं गेड़ा।
रोटी खादे दे ही आ गए मेनू सूट चक रोटी 10 रुपये ने भाई कोई ना 12,000 रुपये का सूट है 100 का केस हो गया नाल होर की दिंदे हुंदे है10 रुपये लेके जाऊंगी ठीक है कोई ना सूट बथेरे आ ले रुखा ना बोली ना रुखा खुश होके दिनी हां ना ना खुश होके दिनी है देख भाई गुस्सा ना करी ठीक है इन्हों गलों का कोई गुस्सा नहीं होंगे मैं भी थोड़ी पूह हाँ जिह जी थोड़े चिते चिते तुम पढ़ांस कढ़ ली हूँ मैनू भी कढ़ लैन दे मैनू पता लग गया ना मेरे भाई दी चले ना मेरी भरजाई दी चले लोग झूठा नहीं कहते भाइये राजपति जेठाणा छड़ते भूआ आना जाना ठीक है आना जाना तो असं छड़ते नहीं ऊ गल मैं तेनों दस दी हाँ भतीजे तो तीजे ही रह गए रोटी खान नहीं आई ना तो सानू किसी ने रोटी खवाई है ना खादी है अगे केड़ा कोई मर गया बीरपाल तू तो कमाल कर देगा इना रुखा थोड़ा बोलते होंगे फिर भी तेरी भू है ਭੂਆ ਗੱਲਾਂ ਹੀ ਬੋਲਣ ਵਾਲੀ ਕਰਦੀ ਆ ਭੂਆ ਦੇ ਸੂਟ ਨਹੀਂ ਪਸੰਦ ਲਾਲ ਫੁੱਲਾਣਾ ਤਾਂ ਕਹਿੰਦੀ ਮੈਨੂੰ ਚੰਗਾ ਲੱਗਦਾ ਲੈ ਗਈ ਉਹ ਤੁਸੀਂ ਦਿੱਤਾ ਸੀ ਇਹ ਮੈਂ ਦਿੰਨੀ ਆ ਮੈਨੂੰ ਹੀ ਬਦਨਾਮ ਕਰੀ ਜਾਂਦੀ ਆ ਬੋਲਣਾ ਚੱਲ ਕੋਈ ਨਹੀਂ ਫਿਰ ਕੁੜੀਆਂ ਤਾਂ ਸਭ ਕੁਝ ਬੋਲਦੀਆਂ ਹੁੰਦੀਆਂ ਇੰਨਾ ਨਹੀਂ ਕੁੜੀਆਂ ਕਰਦੀਆਂ ਜੀ ਹੁਣ ਨਹੀਂ ਕੁੜੀਆਂ ਦੀ ਐਵੇਂ ਚੱਲਦੀ ਅਸੀਂ ਤਾਂ ਕਦੇ ਦੇ ਮੂਰੇ ਬੋਲੇ ਨਹੀਂ ਭਾਈ ਤੇਰੀ ਭੂਆ ਦੇ ਮੂਰੇ ਭੂਆ ਤੁਹਾਡੇ ਮੂਰੇ ਨਹੀਂ ਬੋਲੀ ਹੋਣੀ ਭੂਆ ਮੇਰੇ ਮੂਰੇ ਬੋਲ ਪੀ ਤਾਂ ਮੈਂ ਬੋਲ ਪੀ ਜੇ ਤੁਹਾਡੇ ਮੂਰੇ ਬੋਲਦੀ ਤੁਸੀਂ ਕੀ ਬਖਸ਼ਦੀ ਆ ਤੁਸੀਂ ਵੀ ਬੋਲਦੀ ਆ ਚਲੋ ਇਹ ਨਹੀਂ ਵੀਰਪਾਲ ਨੇ ਹਾਰਦੀ ਆਪਾਂ ਨੂੰ ਹਾਰਨਾ ਪਊ ਵੀਰਪਾਲ ਭਾਈ ਤੈਨੂੰ ਇੰਨਾ ਪੁੱਠਾ ਬੋਲਣ ਦੀ ਕੀ ਲੋੜ ਹੈ ਹਜੇ ਤਾਂ ਅਸੀਂ ਬੈਠੇ ਆ ਤੁਹਾਨੂੰ ਫਿਕਰ ਹੀ ਨਹੀਂ ਕੋਈ ਆਪਾਂ ਪੁੱਠਾ ਮੈਂ ਕੀ ਬੋਲੀ ਆ ਮੈਂ ਤਾਂ ਕੁਝ ਵੀ ਨਹੀਂ ਕਿਹਾ ਉਹ ਇੰਨਾ ਹੀ ਬਹੁਤ ਹੁੰਦਾ ਹੈ ਭਾਈ ਜਦੋਂ ਇੰਨਾ ਬੋਲਤਾ ਪੁੱਠਾ ਬੋਲਣ ਨੂੰ ਕੀ ਮੈਂ ਗਾਲਾਂ ਦਿੱਤੀਆਂ ਜਾਂ ਚੱਕ ਕੇ ਡਾਂਗ ਮਾਰੀ ਸਿਰ ਚ ਡਾਂਗ ਤਾਂ ਨਹੀਂ ਮਾਰੀ ਇਹ ਤਾਂ ਇੰਨਾ ਹੀ ਹੁੰਦਾ ਰੋਟੀ ਦਾ ਟਾਇਆ ਮੈਂ ਹੁਣ ਆਪਾਂ ਨੂੰ ਤਾਂ ਰੋਟੀ ਖੁਸ਼ੀ ਨਾਲ ਖਾਣੀ ਚਾਹੀਦੀ ਸੋਹਣੀ ਦੇਗ ਮੈਂ ਆ ਖੀਰ ਬਣਾਈ ਸੀ ਸੋਹਣੀ ਆਲੂ ਚੌਲਾਂ ਦੀ ਦਾਲ ਬਣਾਈ ਸੀ ਸੋਹਣਾ ਸੂਟ ਦੇਤਾ ਹੋਰ ਮੈਂ ਕੀ ਕਰਨਾ ਨਾ ਭਾਈ ਐ ਨਹੀਂ ਬੋਲਦੇ ਰੋਟੀ ਤਾਂ ਖੁਸ਼ੀ ਖੁਸ਼ੀ ਨਾਲ ਖਵਾਉਂਦੇ ਹੁੰਦੇ ਸੀ ਸ਼ੋਕੀ ਖਵਾਈ ਸੀ ਜਦ ਭੂਆ ਨੇ ਸੂਟ ਨਹੀਂ ਦਿੱਤਾ ਮੈਨੂੰ ਗੁੱਸਾ ਆ ਗਿਆ ਉਹ ਗੁੱਸਾ ਮਾਰੀ ਜਾਂਦਾ ਭਾਈ चुप चपाती मैं मुड़ जानी चुप चपाती मेरे को आ जाने ऐसा नहीं तुसी दस्या भी भाई असि सब कासे कन्नु हाथ बढ़ा ले असि तो उरे भुखे थे बैठे हाँ तुसी ये भी सोच दे मैनू तो दस दे मैनू की लोड़ क्या रोटी मिलती है कपड़ा लीड़ा धोता मिलता चक तेरा सूट तू तो चुप करके बह गई मैथो नहीं है बैठा जांदा ना मैथो चलिया जावे मैं तो बोलदी नहीं बीबी डरदी आ छूट भला छूट तो पा लियाई तो आपके खातर देता तेन आए बुती बोलती नारे मैं कहा सुनो भी भाई कोई गल नहीं तुसी देता मैं ले लिया मैं तेरे 10 रुपये ले जानी वही तो गल है 10 क्यों ले जानी है तेरा भरा बैठा है देवगा तेन ना मैं की करना है देख लिया होर वेख लिया देख ली भुगती मैनू ना हमने तू मुड़के कदे फोन करो मैं नहीं फिर वो कर दी है जी मैं पहला बस सीधी उंगली के हो गया ओमे हुन जावे हुन नहीं मिलता तेनु हो चल कोई नहीं चप के पकड़ हार दा टाइम है सारे जवाकां नु गुस्सा रखना
ਕੋਈ ਨਹੀਂ ਤਿਹਾਰ ਦਾ ਟਾਈਮ ਚੁੱਪ ਕਰ ਤੂੰ ਦਿਨ ਰਾਤ ਫੋਨ ਕਰਦੇ ਬਸ ਤੇ ਹਾਜ਼ਰਾਂ ਸੀ ਸੁੱਕ ਜਾ ਲੱਗਦਾ ਬਸ ਰੋਣਾ ਅਸੀਂ ਹਾਜ਼ਰਾਂ ਜਦੋਂ ਮਰਜ਼ੀ ਫੋਨ ਕਰ ਤੂੰ ਤੈਨੂੰ ਕਿਸੇ ਚੀਜ਼ ਦਾ ਜਿਵੇਂ ਤੇਰਾ ਪਹਿਲਾਂ ਆਦਰਮਾਨ ਕਰਦੇ ਸੀ ਉਹ ਮੈਂ ਜ਼ਿਕਰ ਕਰਾਂਗੇ ਬਸ ਰੋਣਾ ਕੋਈ ਨਹੀਂ ਨਾ ਭਾਈ ਹੁਣ ਮੈਨੂੰ ਪਤਾ ਲੱਗ ਗਿਆ ਵੀ ਮੇਰਾ ਇਸ ਘਰ ਚੋਂ ਸੀਰ ਮੁੱਕ ਗਿਆ ਨਾ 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 ਸੀਰ ਕਿਉਂ ਮੁੱਕਿਆ ਭਾਈ ਜਿੰਨਾ ਤੇਰਾ ਸੀਂ ਆਉਂਦੇ ਉਹਨਾਂ ਚ ਤਾਂ ਸਭ ਕੁਝ ਹੈ ਤੇਰਾ ਨਾ ਭਾਈ ਨਾ ਬਸ ਰੋਣਾ ਰੋਣਾ ਕੋਈ ਨਹੀਂ ਤੁਸੀਂ ਕੱਲ ਨੂੰ ਆਜੋ ਮੇਰੇ ਲਵੇ ਫੇਰ ਮੈਂ ਪਰਸੋਂ ਨੂੰ ਆਜੋ ਜਦੋਂ ਮਰਜ਼ੀ ਆਜੋ ਫੇਰ ਆਪਾਂ ਗੱਲ ਕਰਾਂਗੇ ਕੋਈ ਨੀ ਭਾਈ ਚੱਲ ਭਾਈ ਤੂੰ ਰੋ ਨਾ ਹੁਣ ਮਨ ਨਾ ਖਰਾਬ ਕਰ ਜਵਾਕ ਪੁੱਛਣਗੇ ਵੀ ਕੀ ਹੋਇਆ ਤੇਰਾ ਮੂਡ ਦੇਖ ਕੇ ਖਰਾਬ ਦੇਖ ਲੈਣਗੇ ਜਵਾਕ ਬਸ ਹੁਣ ਤੂੰ ਆਪਣਾ ਮਨ ਨਾ ਖਰਾਬ ਕਰ ਬਸ ਚੰਗਾ ਭਾਈ ਆ ਲੈ 1000 ਰੁਪਈਆ ਭਾਈ ਤੂੰ 500 ਕੋਈ ਨਹੀਂ ਰੱਖ ਲੈ ਰੱਖ ਲੈ ਰੱਖ ਲੈ ਵੀ ਕੋਈ ਮੈਂ ਤੈਨੂੰ ਉਦਾਂ ਦੀ ਕਹਿੰਦੀ ਸੀ ਹੁਣ ਜਦੋਂ ਇਹਨੂੰ ਐਂ ਪਤਾ ਲੱਗ ਗਿਆ ਵੀ ਜ਼ਮੀਨ ਜ਼ਮੂਨ ਤਾਂ ਹੱਥ 'ਚ ਆ ਗਈ ਘਰ ਆ ਗਿਆ ਹੁਣ ਆਪਾਂ ਨੇ ਬੁੜੇ ਬੁੜੀਆਂ ਤੋਂ ਕੀ ਲੈਣੇ ਕੀ ਗਾਹਾਂ ਭੂਆ ਤੋਂ ਲੈਣੇ ਉਹੀ ਤੂੰ ਐਂ ਸਾਹਿਬ ਲੈ ਲੈ ਹਾਂ ਫਿਰ ਹੁਣ ਪੈਸੇ ਵੀ ਤਾਂ ਉਸਦੇ ਘਰੋਂ ਹੀ ਗਏ ਨੇ ਉਹੀ ਤਾਂ ਗੱਲ ਹੈ ਫਿਰ ਜ਼ਮੀਨ ਵੀ ਤਾਂ ਲਵਾਈ ਹਟੇ ਨਹੀਂ ਜ਼ਮੀਨ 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 ਕਰੀ ਗਏ ਨਾ ਫਿਰ ਜ਼ਮੀਨ ਲਵਾਈ ਚੱਲ ਤੁਸੀਂ ਐਂ ਕਰਿਓ ਵਕਤ ਤਾਂ ਮੈਂ ਆਪੇ ਜਾਊਂਗੀ ਬਾਈ ਛੱਡਣ ਨਾ ਜਾ ਐਂ ਕਹਿ ਦੇਣਗੇ ਪਤਾ ਨਹੀਂ ਕੀ ਗੱਲ ਹੋ ਗਈ ਜਿਹੜਾ ਛੱਡਣ ਆਇਆ ਵੀ ਰੋਟੀ ਖਾਣ ਤਾਂ ਗਈ ਸੀ ਅਤੇ ਤੁਸੀਂ ਦੋਨੇ ਜਾਣੇ ਮੇਰੇ ਲਵੇ ਆਇਓ ਚੰਗਾ ਲੱਛੀ ਆਏ ਤੋਂ ਆਇਓ ਚੰਗਾ ਹਾਂ ਤੁਹਾਨੂੰ ਬੋਲਣ ਦੀ ਲੋੜ ਨਹੀਂ ਮੇਰੇ ਪਿੱਛੇ ਅਗਲਾ ਕਹੂਗਾ ਕੁੜੀ ਕਿਹੜੇ ਇਸ ਘਰਾਂ ਨਹੀਂ ਇਸ ਤੋਂ ਬੋਲਦੇ ਹਾਂ ਚੰਗਾ ਬਾਈ ਚੰਗਾ ਚੰਗਾ ਜਿਹੜਾ ਕਿਉਂ ਬੀਬੀ ਕਿ ਚੜ ਜਾਏਗੀ ਫਿਰ ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜਾ ਤੁਸੀਂ ਘਰ ਆਉਂਦੇ ਹੋ ਨਾ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਆ ਕੇ ਮੁੜਦੇ ਹੋ ਕਿਉਂ ਅਸੀਂ ਤਾਂ ਕੰਮ 'ਤੇ ਗਏ ਹੁੰਦੇ ਹਾਂ ਤੁਸੀਂ ਫਿਰ ਇੱਥੋਂ ਆ ਕੇ ਮੁੜ ਜਾਂਦੇ ਹੋ ਹੁਣ ਤੁਸੀਂ ਮੁੜਿਆ ਨਾ ਕਰੋ ਅਸੀਂ ਤੁਹਾਨੂੰ ਦੇਖ ਕੇ ਨਾ ਤਰੀਕ ਰੱਖਾਂਗੇ ਦੋ ਦਿਨਾਂ 'ਚ ਜਦੋਂ ਮਰਜ਼ੀ ਆ ਜਾ ਕਰੋ ਇਸ ਕਰਕੇ ਅਸੀਂ ਇੱਕ ਦਿਨ ਨਹੀਂ ਰੱਖਦੇ ਦੋ ਦਿਨ ਰੱਖਾਂਗੇ ਦੋ ਦਿਨਾਂ 'ਚ ਮਿਲਣ ਜਦੋਂ ਵੀ ਮਰਜ਼ੀ ਆਓ ਪਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਹੋ ਕਿਉਂ ਸਾਡਾ ਵੀ ਕੰਮ ਕਰੇ ਦੀ ਮਿਹਨਤ ਪੈ ਜਾਂਦੀ ਹੈ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਹਾਂਜੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਹੁਣ ਵਾਰੀ ਕਮੈਂਟ ਵਾਲਿਆਂ ਦੀ ਭਾਈ ਬੇਅੰਤ ਸਿੰਘ ਗ੍ਰੰਥੀ ਡਰੌਲੀ ਭਾਈ ਮੋਗਾ ਦਲਜੀਤ ਸਿੰਘ ਪੰਧੇਰ ਪਿੰਡ ਹਜੂਰ ਮਾਛੀਵਾਲਾ ਸਾਹਿਬ ਕਸ਼ਮੀਰ ਖਾਨ ਅਫਰਾਮ ਖਾਨ ਸਵਰਾਜ ਖਾਨ ਜਖੇਪਲ ਰਮੇਸ਼ ਕੁਮਾਰ ਬਾਂਸਲ ਸਿਰਸਾ ਪਰਮਜੀਤ ਬੇਦੀ ਸੁਨਾਮ ਪਰਮਜੀਤ ਕੌਰ ਮੋਹਾਲੀ ਦਲਜੀਤ ਕੌਰ USA ਗੁਰਦੀਪ ਢਿੱਲੋਂ ਮੂਸਾ ਖਾਲਦ ਮਹਿਬੂਬ ਪਾਕਿਸਤਾਨ ਹਰਪ੍ਰੀਤ ਥਰੀ ਕਨੇਡਾ ਜਸਕਰਨ ਸਿੰਘ ਪੰਨੀਵਾਲਾ ਅਮਰੀਕਾ ਗੁਰਦਾਸ ਸਿੰਘ USA ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਅਤੇ ਸ਼ੇਅਰ ਕਰੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ